ਗਿਆ। ਇੱਕ ਕਾਲੇ ਰੰਗ ਦੀ ਕੁੱਤੀ ਆਈ, ਆ ਕੇ
pensando em tu e tua tua. Deixa a roupa de quina, deixa vendendo de mina. Bita a trapa pra linha, fica a peixe pra linha. Tira a linha, pia linha, fica a peixe pra linha. Tira a linha, pia linha, guita a vez, liquia a ré. Mexa a nós que é, dona pai, isca a fal, rota a ré. Doc daí, isca a fal, rota a ré. Doc daí, mexa a taca a bimbe. ਲੰਗੋਰੀ ਫੜਨ ਵਾਲਾ ਵੀ ਕੋਈ ਨਹੀਂ ਹੋਵੇਗਾ। ਦੇਸ਼ ਦੀ ਕਾਂਗਰਸ ਸੰਭਾਲਣ ਵਾਲਾ ਵੀ ਕੋਈ ਨਜ਼ਰ ਨਹੀਂ ਆਵੇਗਾ। ਮਹਾਨ ਕਿਸਾਨ ਵਰਾ ਸ਼ਾਹ ਜੀ ਨੇ ਹੀਰ ਦੇ ਕਿਸੇ ਵਿੱਚ ਨਸ਼ੇ ਨੂੰ ਮਾਤ ਮਲ ਖਰੀਦਣ ਦੇ ਬਰਾਬਰ ਲਿਖਿਆ ਹੈ। ਹੀਰ ਆਖਦੀ ਹੈ ਮੁੱਠੀ ਮੁੱਠੀ ਇਹ ਗੱਲ ਨਾ ਕਰਾ ਭਾਣੋ, ਗੱਲ ਸੁਣ ਦਿਆਂ ਹੀ ਦਿੰਦਾ ਗਈ ਹੈ ਨੀ ਮਸੂਰ ਪਿੰਨੇ ਦਾ ਨਾ ਜੋ ਲੈਂਦੀਆਂ ਦੋ ਜਿਹੜੀ ਤੁਮ ਵਿੱਚ ਤਰੀਆਂ ਦੇ ਪਈ ਜਾਣੀ ਪੋਸਟ ਅੱਖ ਤਤੂਰਾ ਦੇ ਭੰਗ ਪੀ ਗਏ ਲੋਕ ਉਸਨੇ ਮੁੱਲ ਕਿਉਂ ਨਹੀਂ ਜਾਣੀ। ਸ੍ਰੀ ਗੁਰੂ ਅਮਰਦਾਸ ਜੀ ਗੁਰਬਾਣੀ ਵਿੱਚ ਫਰਮਾਉਂਦੇ ਹਨ ਜੇ ਕੋ ਪੀਤੇ ਮਤ ਦੂਰ ਹੋਏ ਬਰਲ ਪਏ ਵਿੱਚ ਆਏ ਆਪਣਾ ਪਰਾਇਆ ਨਾ ਪਛਾਣੀ ਖਸਮੂ ਤੱਕੇ ਖਾਏ ਸਾਡੇ ਵੱਡੇ ਮਰਨ ਜੀ ਬਲਜੀਤ ਕੋ ਲੈਦੇ ਹਨ ਨਸ਼ੇ ਨੂੰ ਜਿਸਨੇ ਗਲੇ ਲਗਾਇਆ ਮਾਤ ਨੂੰ ਉਸਨੇ ਕੋਲ ਬੁਲਾਇਆ ਨਸ਼ੇ ਨੂੰ ਜਿਸਨੇ ਗਲੇ ਲਗਾਇਆ ਮਾਤ ਨੂੰ ਉਸਨੇ ਕੋਲ ਬੁਲਾਇਆ ਆਓ ਆਪਾਂ ਨਸ਼ੇ ਹਟਾਈਏ ਮਿਲ ਜੁਲ ਕੇ ਹੈ ਕੋੜ ਪਜਾਈਏ ਮਿਲ ਜੁਲ ਕੇ ਹੈ ਕੋੜ ਪਜਾਈਏ ਦੇ ਲੋੜੇ ਜੋ ਨਸ਼ੇ ਲੰਬੇ ਕਈ ਹਜ਼ਾਰ ਕਰੋੜ ਉਡੰਬੇ ਭੁੱਖੇ ਦੇ ਢਿੱਡ ਕਿਉਂ ਨਹੀਂ ਪੰਦੇ ਆਪਣਾ ਭਵਿੱਖ ਆਪ ਬਚਾਈਏ ਆਓ ਆਪਾਂ ਨਸ਼ੇ ਹਟਾਈਏ ਮਿਲ ਜੁਲ ਕੇ ਹੈ ਕੋੜ ਪਜਾਈਏ ਮਿਲ ਜੁਲ ਕੇ ਹੈ ਕੋੜ ਪਜਾਈਏ ਮਨ ਸਾਡਾ ਗੁਲਾਮ ਬਣਾਇਆ ਨਸ਼ਿਆਂ ਉੱਤੇ ਰੋੜ ਜਮਾਇਆ ਤਨਨ ਕਰਤਾ ਆਪ ਭਜਾਇਆ ਅਮੀਰੀ ਘਰ ਵਿੱਚ ਕਿੱਥਾਂ ਲਿਆਈਏ ਆਓ ਆਪਾਂ ਨਸ਼ੇ ਹਟਾਈਏ ਮਿਲ ਜੁਲ ਕੇ ਹੈ ਕੋੜ ਪਜਾਈਏ ਮਿਲ ਜੁਲ ਕੇ ਹੈ ਕੋੜ ਪਜਾਈਏ ਜਵਾਨੀ ਦਿੱਤਾ ਰੱਬ ਨੇ ਜਿਹਨਾਂ ਨਸ਼ਿਆਂ ਨਾਲ ਪੱਲੇ ਤਖਰੀ ਦਾਣਾ ਮਨ ਲੋ ਕੋਈ ਬਲਜੀਤ ਦਾ ਕਹਿਣਾ ਨਸ਼ੇ ਨਾਲ ਨਾ ਜ਼ਿੰਦਗੀ ਖਰਾਬ ਕਰਾਈਏ ਆਓ ਆਪਾਂ ਨਸ਼ੇ ਹਟਾਈਏ ਮਿਲ ਜੁਲ ਕੇ ਹੈ ਕੋੜ ਪਜਾਈਏ ਮਿਲ ਜੁਲ ਕੇ ਹੈ ਕੋੜ ਪਜਾਈਏ ਐ ਨਸ਼ਾ ਵੇਚ ਕੇ ਲੋਕਾਂ ਦੇ ਪੁਤਾਣੂ ਲੋਕ ਦੇ ਮੂੰਹ ਵਿੱਚ ਪੋਣ ਵਾਲੇ ਨਸ਼ਾ ਤਸਕਰ ਅਤੇ ਨਸ਼ਾ ਤਸਕਰਾਂ ਦੀ ਮਦਦ ਕਰਨ ਵਾਲੇ ਪੁਲਿਸ ਮੁਲਾਜ਼ਮੋ ਅਤੇ ਸਿਆਸੀ ਲੀਡਰ ਇਹ ਗੱਲ ਧਿਆਨ ਨਾਲ ਸੁਣ ਲਓ ਕਿ ਗਵਾਂਢੀ ਦੇ ਘਰ ਜੋ ਹੋਇਆ ਤੂੰ ਆਪਣੇ ਵੀ ਜਾਣ ਸਿਆਣੇ ਤਾਂ ਇਹ ਵੀ ਆਖਦੇ ਹਨ ਕਿ ਪਾਪੀਆਂ ਕੇ ਮਾਰਨੇ ਕੋ ਪਾਪ ਮਹਾਬਲੀ ਹੈ ਸਿਆਣੇ ਤਾਂ ਇਹ ਵੀ ਆਖਦੇ ਹਨ ਕੋ ਪੁੱਟ ਦੇ ਲਈ ਸਾਤਾ ਤਿਆਰ ਕੋ ਪੁੱਟ ਦੇ ਲਈ ਸਾਤਾ ਤਿਆਰ ਅੰਗਰੇਜ਼ੀ ਦਾ ਇੱਕ ਮੁਹਾਵਰਾ ਹੈ ਐ ਹੀ ਸੋ ਸੋ ਸਾਲ ਜੋ ਰੀਪ ਪਾਵ ਹੈ ਜੋ ਤੁਸੀਂ ਵੀਡੋਗੇ ਉਹ ਤੁਸੀਂ ਵਧਾਗੇ ਬਾਬਾ ਫਰੀਦ ਜੀ ਗੁਰਬਾਣੀ ਵਿੱਚ ਸੁਣਦੇ ਹਨ ਫਰੀਦਾ ਮੋੜੇ ਦਾਖ ਬਜੋੜੀਆਂ ਟਿੱਕਰ ਪੀਜੇ ਜੱਟ ਹੁੰਦੇ ਅਨਕ ਤਾਏ ਦਾ ਪੈਂਦਾ ਲੋੜੇ ਪਾਟ ਜਿਹੜੇ ਲੋਕਾਂ ਨੂੰ ਇਹ ਨਹੀਂ ਪਤਾ ਕਿਸ ਤੇ ਲੰਮੇ ਪਏ ਆ ਕਿਸ਼ਾਵੇ ਉਹ ਲੋਕ ਦੇਸ਼ ਦਸਮਾ ਦੀ ਪਈ ਸੇਵਾ ਨਹੀਂ ਕਰ ਸਕਦੇ ਦੇਸ਼ ਦਸਮਾ ਦੀ ਸੇਵਾ ਲਈ ਆਦਮੀ ਪਿੰਡ ਪਿਆਂ ਦਾ ਮਾਰ ਹੋਣਾ ਚਾਹੀਦਾ ਹੈ ਪਹਿਲੀ ਪੀ ਹੈ ਪੈਨ ਪੈਨ ਦਾ ਮਾਰ ਹੋ ਸਕਦਾ ਹੈ ਜਿਹੜਾ ਤਾਕਤਵਰ ਅਤੇ ਮਿਹਨਤੀ ਹੋਵੇ ਤੀਜੀ ਪੀ ਹੈ ਪਿਸਤਲ ਜਾਂ ਪਸਤੌਲ ਪਸਤੌਲ ਦਾ ਮਾਰ ਹੋ ਸਕਦਾ ਹੈ ਜਿਹੜਾ ਹਥਿਆਰਾਂ ਦੀ ਵਰਤੋਂ ਕਰਨੀ ਜਾਣਦਾ ਹੋਵੇ ਬਹਾਦਰ ਹੋਵੇ ਸੂਰਮਾ ਹੋਵੇ ਬਰੇਰ ਹੋਵੇ ਅਤੇ ਬੋਲਦੀ ਨਾ ਡਰਾਕਲ ਨਾ ਹੋਵੇ ਧੰਨਵਾਦ ਬੋਲੇ ਸੋਨਿਹਾਲ ਇਹ ਸਾਡੇ ਦੇਸ਼ ਦਾ ਭਵਿੱਖ ਆ ਇਹ ਪੰਜਾਬ ਪੰਜਾਬੀ ਤੇ ਪੰਜਾਬੀ ਅੱਧਾ ਮਾਣ ਆ ਇਹ ਬੇਟੀ ਭਾਗਾਂ ਵਾਲੀ ਮਾਂ ਨੇ ਜਾਈ ਰੌਣਕ ਵਿਹੜੇ ਆਈ ਚਾਚੇ ਮਾਮੇ ਖੁਸ਼ੀ ਮਨਾਵਣ ਤੇ ਸਰਵਾਲੀ ਵਾਲੇ ਦੇਣ ਵਧਾਈ ਤਾੜੀਆਂ ਵਜਾਓ ਬੇਟੀ ਦੇ ਨਾਂ ਤੇ
ਇਹ ਇਹ ਬੱਚਿਓ ਤੁਸੀਂ ਵੀ ਪ੍ਰਣ ਕਰੋ ਵੀ ਇਸੇ ਲੈਵਲ ਤੋਂ ਵੀ ਅੱਗੇ ਜਾਣਾ, ਇਹਦੇ ਨਾਲ ਮਿਲ ਕੇ ਸਿੱਖਿਆ ਗ੍ਰਹਿਣ ਕਰੋ ਸਾਰੇ ਇਹਦੇ ਤੋਂ। ਤੇ ਧੰਨਵਾਦ ਮੈਡਮ ਬਲਜੀਤ ਕੌਰ ਜਿਨ੍ਹਾਂ ਨੇ ਇਹ ਬੱਚਿਆਂ ਨੂੰ ਸ਼ੇਪ ਦਿੱਤੀ ਆ। ਆਹ ਧਰਤੀ ਦੇ ਥੱਲੇ ਬੜੀਆਂ ਧਾਤਾਂ ਨੇ, ਪਰ ਜਿਹੜੇ ਬੁੱਧੀਜੀਵ ਵਿਗਿਆਨੀ ਲੋਕ ਉਹਨਾਂ ਨੂੰ ਪਤਾ ਵੀ ਸੋਨਾ ਕਿੰਨਾ ਕੱਢੀਦਾ। ਇਸ ਕਰਕੇ ਸਾਡੇ ਕੋਲ ਸਾਰਾ ਕੁਝ ਆ, ਪਰ ਜਿੰਨਾ ਚਿਰ ਸਾਡੇ ਕੋਲ ਸੁਨਿਆਰਾ ਸੋਨੇ ਦੀ ਪਛਾਣ ਨਹੀਂ ਕਰ ਸਕਦਾ ਉਹਦੇ ਤੋਂ ਬਿਨਾਂ, ਇਸੇ ਤਰ੍ਹਾਂ ਬਲਜੀਤ ਕੌਰ ਨੇ ਬੱਚਿਆਂ ਨੂੰ ਪਛਾਣ ਕੇ ਉਹਨਾਂ ਦਾ ਆਰਟ ਜਿਹੜਾ ਵਾ ਉਹਨੂੰ ਜਾਗ ਲਾਈ ਆ। ਅਸੀਂ ਉਹਨਾਂ ਦੇ ਤਹਿ ਦਿਲ ਤੋਂ ਧੰਨਵਾਦੀ ਹਾਂ। ਮੈਂ ਚਾਹੁੰਦਾ ਤੁਸੀਂ ਦੋ ਲਫ਼ਜ਼ ਪਲੀਜ਼ ਕਹੋ। ਬਹੁਤ ਹੀ ਸਤਿਕਾਰਯੋਗ ਸਰੋਤਾਗਣ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਆਪ ਸਭ ਨੂੰ ਇੱਕ ਹੀ ਸ਼ਬਦ ਕਹਿਣਾ ਚਾਹਾਂਗੀ ਕਿ ਸਾਰੇ ਜਾਣੇ ਜਿੱਦਾਂ ਮੈਨੂੰ ਇੱਥੇ ਮਾਹੌਲ ਬਹੁਤ ਵਧੀਆ ਲੱਗਿਆ ਹੈ, ਇੰਨਾ ਉਤਸ਼ਾਹ ਕਦੇ ਕਿਸੇ ਪਿੰਡ ਵਿੱਚ ਨਹੀਂ ਦੇਖਿਆ ਜਿੰਨਾ ਤੁਹਾਡੇ ਪਿੰਡ ਵਿੱਚ ਦੇਖਿਆ। ਇਹ ਬਹੁਤ ਵਧੀਆ ਲੱਗਿਆ, ਹਰ ਬੱਚਾ ਭੈਣ ਭਰਾ ਸਾਰੇ ਮਤਲਬ ਬੜੇ ਇੰਟਰਸਟ ਨਾਲ ਖੇਡਾਂ ਵਿੱਚ ਭਾਗ ਲੈ ਰਹੇ ਆ, ਬਹੁਤ ਵਧੀਆ ਲੱਗਿਆ। ਇੱਦਾਂ ਹੀ ਤਰੱਕੀਆਂ ਕਰਦੇ ਰਹੋ, ਮੌਜਾਂ ਮਾਣਦੇ ਰਹੋ, ਤੁਸੀਂ ਜ਼ਰੂਰ ਕਿਸੇ ਨਾ ਕਿਸੇ ਮੁਕਾਮ ਤੇ ਪਹੁੰਚੋਗੇ। ਧੰਨਵਾਦ ਜੀ, ਥੈਂਕ ਯੂ ਸੋ ਮਚ। ਅਸੀਂ ਕੋਈ ਦਿਨ ਪਿੰਡ ਵਾਲੇ ਸਕੂਲ ਵਿੱਚ ਰੱਖੋ, ਅਸੀਂ ਬੇਨਤੀ ਕਰਾਂਗੇ ਮੈਡਮ ਬਲਜੀਤ ਕੌਰ ਜੀ ਆ ਕੇ ਸਾਨੂੰ ਥੋੜ੍ਹਾ ਬਹੁਤਾ ਤਰੀਕਾ ਦੱਸਣਗੇ ਵੀ ਬੱਚਿਆਂ ਨੂੰ ਪੜ੍ਹਾਉਣਾ ਲਿਖਾਉਣਾ ਸਿਖਾਉਣਾ ਕਿਵੇਂ ਹੁੰਦਾ। ਬਹੁਤ ਬਹੁਤ ਧੰਨਵਾਦ ਭੈਣ ਜੀ ਦਾ, ਬੱਚਿਆਂ ਦਾ, ਸਾਡੇ ਬਜ਼ੁਰਗ ਪਿਤਾ ਜੀ ਉਹਨਾਂ ਤੋਂ ਬਾਅਦ ਜਿਹਨਾਂ ਨੇ ਇਹੋ ਜਿਹੇ ਬੱਚੇ ਨੂੰ ਜਿਹੜਾ ਸੀ ਸਮਾਜ ਦੇ ਸਾਹਮਣੇ ਲਿਆਂਦਾ। ਔਰ ਇਹ ਵੇਖੋ ਤੁਹਾਡੇ ਕਿੰਨੇ ਸਮੇਂ ਭਾਵੇਂ ਪ੍ਰੋਫੈਸ਼ਨਲ ਕਲਾਕਾਰ ਨਹੀਂ ਬੱਚੇ, ਲੇਕਿਨ ਕਿਸੇ ਪ੍ਰੋਫੈਸ਼ਨਲ ਕਲਾਕਾਰ ਤੋਂ ਘੱਟ ਵੀ ਨਹੀਂ ਮੈਂ ਤੇ ਕਹਾਂਗਾ। ਉਹਨਾਂ ਕੰਮ ਉਹ ਨਹੀਂ ਕਰ ਸਕਦੇ ਜਿੰਨਾ ਇਹਨਾਂ ਬੱਚਿਆਂ ਦਿਖਾਇਆ। ਆਪਾਂ ਨੈਸ਼ਨਲ ਲੈਵਲ ਤੇ ਇੰਟਰਨੈਸ਼ਨਲ ਲੈਵਲ ਤੇ ਜਿਹੜੀ ਜਿਮਨਾਸਟਿਕ ਦੇਖਦੇ ਹਾਂ, ਕਿਤੇ ਚੀਨ ਜਿਹੜਾ ਬਹੁਤ ਅੱਗੇ ਆ, ਜਪਾਨ ਬਹੁਤ ਅੱਗੇ ਆ। ਮੈਂ ਦਾਅਵੇ ਨਾਲ ਗੱਲ ਕਰ ਸਕਦਾ ਜਿੱਦਾਂ ਭੈਣ ਜੀ ਲੱਗੇ ਹਨ, ਜੇ ਅਸੀਂ ਮੈਨੂੰ ਤਾਂ ਸਾਥ ਦੇਈਏ ਇਸ ਤਰ੍ਹਾਂ ਜਿਹੜਾ ਇਹਨਾਂ ਬੱਚਿਆਂ ਨੂੰ ਜਿਹੜੀ ਅਪਣਾਈਏ ਤੇ ਅਸੀਂ ਵੀ ਉਹਨਾਂ ਬੱਚਿਆਂ ਤੋਂ ਘੱਟ ਨਹੀਂ ਤੇ ਅਸੀਂ ਉਹ ਉਸ ਮੁਕਾਮ ਤੇ ਪਹੁੰਚ ਸਕਦੇ ਹਾਂ। ਤੇ ਇਹਨਾਂ ਭੈਣ ਜੀ ਦੇ ਬਲਜੀਤ ਕੌਰ ਇਹ ਮਨਪ੍ਰੀਤ ਕੌਰ ਇੱਕ ਮਿੰਟ, ਇਹ ਕੁਝ ਜਿਹੜੇ ਨਾਮ ਆਏ ਹਨ ਮੈਂ ਅਨਾਊਂਸ ਕਰਨਾ ਬੜਾ ਆਪਣਾ ਫਰਜ਼ ਸਮਝਦਾ ਹਾਂ। ਡਾਕਟਰ ਸਾਹਿਬ ਵੱਲੋਂ 50 ਰੁਪਈਆ ਹਨ, ਭਾਜੀ ਗੁਰਮੀਤ ਸਿੰਘ ਜੀ ਸਾਡੇ ਮਾਸਟਰ ਸਤਿਕਾਰਯੋਗ ਪੱਟੀ ਸਾਹਿਬ ਉਹਨਾਂ ਵੱਲੋਂ 200 ਰੁਪਈਆ, ਇੱਕ 100 ਰੁਪਈਆ, ਇੱਕ ਉਹ ਸਪੈਸ਼ਲ ਨਾਮ ਸਾਡੇ ਭੈਣ ਜੀ, ਕਿਉਂਕਿ ਉਹ ਵੀ ਟੀਚਰ ਨੇ, ਮੈਂ ਵੀ ਟੀਚਰ ਹਾਂ, ਸਾਡਾ ਫਰਜ਼ ਬਣਦਾ ਭੈਣ ਜੀ ਸਤਿਕਾਰ ਕਰੀਏ। 500 ਰੁਪਈਆ ਭੈਣ ਜੀ ਵਾਸਤੇ ਤਾੜੀ ਇੱਕ ਵਾਰੀ ਮੈਂ ਕਹਾਂਗਾ ਭੈਣ ਜੀ ਨਾਲ ਜ਼ਰੂਰ ਮਾਰੀਏ। ਤੇ ਸਾਡੇ ਧਾਰੀਆ ਸਾਹਿਬ ਦੇ ਜੀਜਾ ਜੀ ਵੱਲੋਂ ਬਹੁਤ ਮਾਣ ਆਇਆ ਹੈ, ਸਰ ਕੁਲਵੰਤ ਸਿੰਘ, ਕੁਲਵੰਤ ਸਿੰਘ ਜੀ ਫੌਜੀ, ਸਰ ਅਜਾਬ ਸਿੰਘ ਜੀ ਸਾਡੇ ਮੈਂਬਰ ਹਨ, ਉਹ ਵੀ ਸੁਨਾਮ ਸਿੰਘ ਜੀ ਸਾਡੇ ਮੈਂਬਰ ਹਨ, ਮਨਜੀਤ ਸਿੰਘ ਜੀ ਧਾਰੀਆ ਸਾਹਿਬ ਦੇ ਜੀਜਾ ਜੀ ਵੱਲੋਂ ਬਹੁਤ ਮਾਣ ਆਇਆ ਹੈ। ਔਰ ਸੁਸਾਇਟੀ ਵੱਲੋਂ ਅਸੀਂ ਭੈਣ ਜੀ ਨੂੰ 3100 ਰੁਪਈਆ ਦੇ ਕੇ ਜਲ ਸਨਮਾਨਿਤ ਕਰਦੇ ਹਾਂ। ਮੈਂ ਕਹਾਂਗਾ ਤਾੜੀਆਂ ਇੱਕ ਵਾਰ ਜ਼ਰੂਰ ਹੋ ਜਾਣ ਭੈਣ ਜੀ ਦੇ ਨਾਲ, 3100 ਰੁਪਈਆ ਭੈਣ ਜੀ ਵਾਸਤੇ ਔਰ ਇਹਨਾਂ ਬੱਚਿਆਂ ਵਾਸਤੇ। ਸੋ ਭੈਣ ਜੀ ਗੁਰਮੀਤ ਸਿੰਘ ਭੱਟੀ ਸਾਹਿਬ ਨੇ 500 ਰੁਪਈਆ ਸਪੈਸ਼ਲ ਭੈਣ ਜੀ ਵਾਸਤੇ ਭੇਜਿਆ ਹੈ। ਸੋ ਸਰ ਕੁਲਵਿੰਦਰ ਸਿੰਘ ਜੀ ਕਾਲੋਂ ਉਹਨਾਂ ਵੱਲੋਂ ਵੀ ਮਾਇਆ ਆਈ ਹੈ। ਸਾਡੇ ਬਹੁਤ ਹੀ ਲਾਇਕ ਸਾਡੀ ਇਸ ਕਮੇਟੀ ਦੇ ਜਿੰਦ ਜਾਨ ਪ੍ਰੋਫੈਸਰ ਹਰਪ੍ਰੀਤ ਸਿੰਘ ਜੀ, ਲੈਕਚਰ ਜਿਹੜੇ ਹਨ ਬਹੁਤ ਵਧੀਆ ਕੰਮ ਕਰ ਰਹੇ ਹਨ, ਸਭ ਕੁਝ ਉਹਨਾਂ ਦੀ ਬਦੌਲਤ ਹੈ ਜੋ ਕਿ ਤੁਸੀਂ ਦੇਖਦੇ ਜੀ। ਔਰ ਸਾਨੂੰ ਉਹਨਾਂ ਕੋਲ ਸੇਧ ਲੈਣ ਦੀ ਲੋੜ ਹੈ, ਬਹੁਤ ਜ਼ਿਆਦਾ ਨੌਲੇਜ ਹੈ, ਬੜੇ ਟੈਲੈਂਟਡ ਹਨ। ਸੋ ਆਪਾਂ ਇਹਨਾਂ ਸਾਰਿਆਂ ਵੀਰਾਂ ਕੋਲ ਜਿਹੜਾ ਫਾਇਦਾ ਉਠਾਉਣਾ ਹੈ, ਉਹਨਾਂ ਵੱਲੋਂ ਬੇਨਤ ਮਾਇਆ ਆਈ ਹੈ, ਹੋਰ ਵੀ ਕਾਲੀ ਮਾਇਆ ਆਈ ਹੈ, ਮਹਾਰਾਜ ਚੜ੍ਹਦੀਆਂ ਕਲਾ ਬਖਸ਼ ਕਰਨ, ਗੁਰਸਿੱਖੀ ਜੀਵਨ ਬਖਸ਼ ਕਰਨ। ਸੋ ਮੈਂ ਭੈਣ ਜੀ ਨੂੰ ਬੇਨਤੀ ਕਰਾਂਗਾ ਕਿ ਜਿਨ੍ਹਾਂ ਨੇ ਇਹ ਵਧੀਆ ਤਿਆਰ ਕੀਤੇ ਉਹਨਾਂ ਨੂੰ ਬਹੁਤ ਬਹੁਤ ਵਧਾਈਆਂ ਹਨ, ਤੇ ਨਾਲ ਇਹ ਆਸ ਕਰਾਂਗੇ ਸਾਡੇ ਬੱਚਿਆਂ ਨੂੰ ਵੀ ਜਦੋਂ ਬੁਲਾਈਏ ਜ਼ਰੂਰ ਆ ਕੇ ਇਹਨਾਂ ਬੱਚਿਆਂ ਨੂੰ ਟ੍ਰੇਨਿੰਗ ਦੇਣ, ਅਸੀਂ ਵੀ ਬੱਚੇ ਜਿਹੜੇ ਹੈ ਇਹਨਾਂ ਨਾਲ ਵੀ ਜਿਹੜਾ ਹੈ ਕੋਸ਼ਿਸ਼ ਕਰੀਏ ਇਹਨਾਂ ਦੇ ਪਾਏ ਪੂਰੇ ਚੱਲ ਸਕੀਏ। ਸੋ ਇੱਕ ਵਾਰੀ ਫਿਰ ਬਹੁਤ ਬਹੁਤ ਧੰਨਵਾਦ, ਤਾੜੀਆਂ ਇੱਕ ਵਾਰੀ ਫਿਰ, ਉਸ ਤੋਂ ਬਾਅਦ ਜਿਹੜੇ ਹੈ ਅਗਲੀ ਯਾਰ ਸ਼ੁਰੂ ਹੈ। ਧਾੜੀ ਸਰ ਇਹਨਾਂ ਦੀ ਇੱਕ ਬੱਚੀ ਮਨਪ੍ਰੀਤ, ਇਹ ਬੁੱਢੜੀ ਮਾਂ ਦਾ ਰੋਲ ਕਰੂਗੀ, ਤੇ ਤੁਸੀਂ ਇੱਦਾਂ ਕਰੋ ਵੀ ਹੱਸਣਾ ਨੀ, ਮੇਰਾ ਪੁਆਇੰਟ ਇਹ ਵੀ ਤੁਸੀਂ ਜਿੰਨਾ ਮਰਜ਼ੀ ਘੁੱਟ ਕੇ ਰੱਖ ਲਓ, ਮੂੰਹ ਹਾਸਾ ਨਿਕਲ ਜਾਣਾ। ਇਹ ਬੇਟੀ ਬਹੁਤ ਪਿਆਰਾ ਰੋਲ ਕਰਦੀ ਆ, ਥੋੜਾ ਜਿਹਾ ਬਹਿ ਜਾਓ ਬੱਚਿਓ, ਬਹਿ ਜਾਓ ਬਹਿ ਜਾਓ। ਅੱਛਾ ਅੱਛਾ ਬੱਚਿਓ ਬਹਿ ਜਾਓ ਬਹਿ ਜਾਓ, ਟਿਕ ਜਾਓ ਟਿਕ ਜਾਓ, ਕੁਰਸੀਆਂ ਬੰਦ ਵੇਹ ਵਿਚਾਰੀ ਤੁਪੈ ਕਿਵੇਂ ਕਰ ਕੰਡਈਆ, ਐਨੋ ਵਿਚਾਰੀ ਨੂੰ ਛਾਵੇਂ ਬਣ ਦੇ। ਮਾਜੀ ਬੰਦ ਨਾ ਕੁੜੇ ਨੀ ਪੂਜਾ ਉਰੇ ਆ, ਆਪਣੇ ਵਿਹੜੇ ਵਿੱਚ ਗਾਉਣ ਆਇਆ।
ਜੇਤ ਪੱਤੇ ਪਾਲਣ ਦੀ ਜਾਤ ਦੱਸਦੀ ਆ ਤੇਰੇ ਆਪਣੇ ਬੱਚੇ ਕਿੰਨੇ ਆ ਹਾਂ ਮਾਂਜੀ ਮੇਰਾ ਤੁਝ ਵਿਆਹ ਨਹੀਂ ਹੋਇਆ ਜੇ ਤੇਰਾ ਜੇ ਵਿਆਹ ਨਹੀਂ ਹੋਇਆ ਤੈਨੂੰ ਕੀ ਪਤਾ ਬੱਚੇ ਕਿਤਰਾ ਪਾਲੀ ਦੇ ਆ ਮਾਂਜੀ ਮੈਂ ਕੋਰਸ ਕੀਤਾ ਵਾ ਜੇ ਤੂੰ ਕੋਰਸ ਕੀਤਾ ਆ ਇਹ ਤੇ ਬੜੀ ਚੰਗੀ ਗੱਲ ਆ ਪ੍ਰੈਕਟੀਕਲ ਗਿਆਨ ਦੇ ਨਾਲ ਪ੍ਰੈਕਟੀਕਲ ਗਿਆਨ ਵੀ ਹੋਵੇ ਤੇ ਸੋਹਣੇ ਤੇ ਸਵਾਗਾ ਹੋ ਜਾਂਦਾ ਆ ਧੰਨਵਾਦ ਇਹ ਵੇਖੋ ਸਾਡੇ ਪੰਜਾਬ ਦਾ ਆਰਟ ਵੈਰੀ ਸਮਾਰਟ ਤਾੜੀਆਂ ਖੂਹ ਮਾਰੋ ਇਹਨਾਂ ਬੱਚਿਆਂ ਦੇ ਨਾਂ ਤੇ ਅਸੀਂ ਫੇਰ ਪਿੰਡ ਦੇ ਵਿੱਚ ਜਦੋਂ ਦੂਜਾ ਪ੍ਰੋਗਰਾਮ ਰੱਖਾਂਗੇ ਇਹ ਆਉਣਗੇ ਓਨੇ ਚਿਰ ਨੂੰ ਤੁਸੀਂ ਵੀ ਤਿਆਰ ਹੋ ਅਸੀਂ ਵੀ ਮੈਡਮ ਬਲਜੀਤ ਕੌਰ ਨੂੰ ਕਵਾਂਗੇ ਜਿਹੜੇ ਟੀਚਰ